आज हमारे बीच कृष्णा जी, जो गुरु जी की छोटी बहन है, उपस्थित है। रिक्वेस्ट कर रहे हैं बहन जी, आप हमें अपने बचपन की बातें, जो बचपन भाई बहन का बचपन होता है, उस प्रभु के रूप में भाई बहन का आपका कैसे संबंध रहे, वो हमसे शेयर करें। कृष्णा बहन जी, मैं आई रिक्वेस्ट यू, आप गुरु जी का कुछ उस जीवन की बातें बताएं जो अभी तक हमें मालूम नहीं है। जय गुरु जी। मैं सारी संगत नु नमस्कार कर दी हूँ, गुरु जी नु नमस्कार कर दी हूँ। गुरु जी साढ़े घर मेरे तीन भरा, एक मैं सिस्टर, एक बड़े भाई साहब गुरु जी तो 2 साल बड़े सी, गुरु जी 2 नंबर वाले, उन्होंने तो छोटे, सब तो छोटी मैं। मेरा तो गुरु जी का 11 साल का फर्क। जो मैं अपने रब नू देखिया बचपन च देखिया, मैं बहुत छोटी सी, फिर भी मैं उन्होंने अपना बहुत प्यार दिता, बहुत सारी ब्लैसिंग दिती। मैनू नहीं सी पता असी रब नाल खेलते हैं। सानू सारे भैन भरावां नू, मेरे मतलब भरावां दे बच्चियां नू, मेरे बच्चियां नू भी बहुत प्यार दिता गुरु जी ने। संगत नू भी बहुत प्यार करते ने, संगत उन्हां दी बहुत प्यारी है। माँ बाप नू बहुत प्यार करते सी गुरु जी। माँ ने मेरी ने मतलब बहुत बचपन च ही गुरु जी का रूप देख लिया सी। माता जी ने मैनू कहना तो तू ना इहदे कमरे च मत्था टेक के आया कर। जदों भी गुरु जी ने अपने कमरे च पढ़ना, ध्यान लाना, पाठ करते रहना, इन्नी खुशबू आनी, मैनू नहीं सी पता कादी है। मेरी माँ नू फिर भी पता सी, मैनू माता जी ने कहना कि तू गुरु जी दे कमरे च मत्था टेक के आया कर। गुरु जी अपना पढ़ते रहते सी, किते वो बाहर नहीं सी जाते खेलन, वो आम बच्चों की तरह नहीं सी, वो एक रूहानी रूह सी जिहड़ी कि असी समझ नहीं सकते सी बचपन च। उन्होंने कभी किसी के घर जाके नहीं गया, अपना पाठ अपने घर पढ़ाई की, मतलब कट्ठे खेल के भी वो अलग रहे साढ़े तो, खाना भी असी कट्ठे खाना, माता जी ने बनाना, मतलब इन्ने प्यार दे नाल सानू खिलाना गुरु जी ने सानू सारिया नू भी। तो स्कूल भी कट्ठे असी जाना साइकिल ते, असी बापू जी का साइकिल लेके मतलब जदों जाना ना, मेरे फादर ने सानू पुछना मेरा साइकिल किने लबेड़िया, असी सारे भैन भरा ना एक दूसरे तो लुकदे हुंदे सी। वो प्यार, वो बचपन की याद इन्नी आती है गुरु जी ने, मतलब हस के स्माइल दे के खुश हो जाना बचपन में। अज थानू का पता लग गया कि ये वाकई ची रब रूप ने, जिस तरह बचपन दे विच ता तुसी एज ए ब्रदर ही देखदे हो। हां जी, मैं मतलब थानू ये रियलाइजेशन कर दई जाके कि ये मेरा भरा भरा नहीं है, तो परमात्मा दी रूह है, परमात्मा साक्षात मेरे नाल बैठा। हां जी, मैं मतलब छोटे हुंदे उन्हां नाल सौंदी सी ज्यादा, ते रात नूं उन्हां दे पैरां चों ना लाइट निकलदी सी, दोनों पैरों च गुरु जी के पदम सी, ते माता जी ने कहना तू मत्था टेक ला, कोई गल नहीं। ते सब पिंडा च तो उदो लाइट भी नहीं सी हुंदी, इन्नी रोशनी साढ़े घर जिदा सूरज चढ़िया रात नूं इन्नी रोशनी हो जाती सी। फिर मैं गुरु जी ने पैर सीधे कर लेने, फिर वो लाइट चले जानी, फिर मैनू उन्होंने हौली हौली एक दो बारी डिवाइन प्रसाद उन्होंने तो मैनू मिलिया। मैं उन्होंने ना साइकिल ते बैठती सी, ਤੇ ਟੋਕਰੀ ਚ ਪੈਰ ਰੱਖ ਕੇ ਉਹ ਸਾਈਕਲ ਚਲਾਉਂਦੇ ਸੀ, ਤੇ ਮੈਨੂੰ ਸਾਈਕਲ ਚਲਾਉਂਦੇ ਸੀ। ਹਾਂ, ਤੇ ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਰੱਬ ਦੇ ਨਾਲ ਕਿੱਥੇ ਤੁਰੀ ਫਿਰਦੀ ਹਾਂ। ਉਹ ਟਾਈਮ ਨੂੰ ਮੈਂ ਇੰਨਾ ਯਾਦ ਕਰਦੀ ਹਾਂ, ਇੰਨਾ ਮਿਸ ਕਰਦੀ ਹਾਂ ਕਿ ਹੇ ਦਾਤਿਆ ਮੈਂ ਕਿਹੜਾ ਕਰਮ ਕੀਤਾ ਸੀ ਜਿਹੜਾ ਤੁਸੀਂ ਮੈਨੂੰ ਆਪਣੀ ਭੈਣ ਬਣਾ ਕੇ ਇੰਨਾ ਪਿਆਰ ਦਿੱਤਾ, ਤੁਸੀਂ ਸੰਗਤ ਨੂੰ ਵੀ ਕਿੰਨਾ ਪਿਆਰ ਦਿੱਤਾ। ਸਾਰੀ ਸੰਗਤ ਵੀ ਗੁਰੂ ਦੀਆਂ ਭੈਣਾਂ ਨੇ, ਗੁਰੂ ਦੇ ਬੱਚੇ ਆ ਸਾਰੇ, ਗੁਰੂ ਜੀ ਸਾਰਿਆਂ ਨੂੰ ਪਿਆਰ ਦਿੰਦੇ ਆ, ਬਲੈਸਿੰਗ ਦਿੰਦੇ ਆ। ਆਪਣੀ ਸਮਾਧੀ 'ਚ ਹੁਣ ਵੀ ਨੇ ਉਹ, ਫਿਜ਼ੀਕਲੀ ਸੀ ਉਦੋਂ ਵੀ, ਉਦੋਂ ਥੋੜ੍ਹੀ ਜਿਹੀ ਸੰਗਤ ਹੁੰਦੀ ਸੀ ਮੰਦਰ 'ਚ, ਜਦੋਂ ਗੁਰੂ ਜੀ ਨੇ ਕਹਿਣਾ ਮੈਂ ਤਾਂ ਇੰਨੇ ਲੋਕਾਂ ਨੂੰ ਬਲੈਸ ਕਰ ਦਿੱਤਾ, 100-150 ਤੋਂ ਜ਼ਿਆਦਾ ਨਹੀਂ ਸੀ। ਹਾਂਜੀ, ਜਲੰਧਰ ਮੰਦਰ ਥੋੜ੍ਹੀ ਜਿਹੀ, ਮੇਰੀ 85 'ਚ ਮੇਰੀ ਸ਼ਾਦੀ ਹੋਈ ਸੀ, ਉਦੋਂ ਗੁਰੂ ਜੀ ਇੱਥੇ ਆਏ, ਅਤੇ ਥੋੜ੍ਹੀ ਜਿਹੀ ਸੰਗਤ ਹੋਣੀ, 2-4 ਫੈਮਲੀਆਂ ਹੋਣੀਆਂ। ਗੁਰੂ ਜੀ ਨੇ ਕਹਿਣਾ ਇੱਥੇ ਤਾਂ ਲਾਈਨਾਂ ਲੱਗਣੀਆਂ ਨੇ, ਅਤੇ ਲੋਕਾਂ ਨੇ ਹੱਸਣਾ ਕਿ ਅਸੀਂ 2-4 ਪਰਿਵਾਰ ਆਉਂਦੇ ਹਾਂ, ਲਾਈਨਾਂ ਕਿੱਥੋਂ ਲੱਗਣੀਆਂ। ਗੁਰੂ ਜੀ ਨੇ ਕਹਿਣਾ ਤਰਸਿਆ ਕਰੋਗੇ ਤੁਸੀਂ, ਲਾਈਨਾਂ 'ਚ ਲੱਗੋਗੇ। ਅਤੇ ਹੁਣ ਉਹੀ ਹੋ ਰਿਹਾ ਜੀ, ਲਾਈਨਾਂ 'ਚ ਲੱਗਦੇ। ਉਹ ਗੁਰੂ ਜੀ ਨੇ ਕਹਿਣਾ ਮੈਂ ਇੰਨੀ ਸੰਗਤ ਨੂੰ ਬਲੈਸ ਕਰ ਦਿੱਤਾ, ਮੈਂ ਥੱਕ ਗਿਆ। ਮਤਲਬ ਉਹੀ ਰੂਹਾਂ ਨੂੰ ਉਹਨਾਂ ਨੇ ਬਲੈਸ ਕੀਤਾ ਹੋਇਆ ਜਿਹੜੀਆਂ ਹੁਣ ਗੁਰੂ ਜੀ ਦੇ ਆ ਰਹੀਆਂ ਨੇ। ਕੋਈ ਨਵਾਂ ਨਹੀਂ, ਕੋਈ ਪੁਰਾਣਾ ਨਹੀਂ, ਸਭ ਗੁਰੂ ਜੀ ਦੇ ਪਿਆਰੇ ਨੇ। ਤੁਸੀਂ ਗੁਰੂ ਜੀ ਨੂੰ ਦਿਲੋਂ ਪਿਆਰ ਕਰੋ, ਡਾਇਰੈਕਟ ਕਨੈਕਸ਼ਨ ਜੋੜੋ। ਇੱਧਰ ਉੱਧਰ ਕਿਸੇ ਬਾਇਆ ਕੋਈ ਗੁਰੂ ਜੀ ਨੂੰ ਨਹੀਂ ਤੁਹਾਨੂੰ ਮਿਲਾਊਗਾ, ਗੁਰੂ ਜੀ ਤੁਹਾਨੂੰ ਆਪ ਮਿਲਾਉਣਗੇ। ਤੁਸੀਂ ਮੰਦਰ 'ਚ ਮੱਥਾ ਗੁਰੂ ਜੀ ਦੇ ਚਰਨਾਂ 'ਚ ਆ ਕੇ ਟੇਕਦੇ ਹੋ, ਬਾਣੀ ਲੱਗੀ ਹੁੰਦੀ ਆ, ਆਪਣੇ ਸਵਾਲ ਦਾ ਆਪੇ ਜਵਾਬ ਮਿਲ ਜਾਂਦਾ, ਗੁਰੂ ਜੀ ਤੁਹਾਨੂੰ ਬਾਣੀ 'ਚ ਹੀ ਸਮਝਾ ਦਿੰਦੇ ਆ।
ਤੇ ਬਾਕੀ ਉਹ ਨਾ ਉਹਨਾਂ ਨੇ ਕਿਸੇ ਚੱਕਰ 'ਚ ਵਹਿਮਾਂ 'ਚ ਪਾਇਆ ਸੀ ਆਹ ਕਰੋ ਆਹ ਕਰੋ। ਸਾਰੇ ਗੁਰੂ ਜੀ ਦੇ ਬਚਪਨ 'ਚ ਜਿਹੜੇ ਦੋਸਤ ਪੜ੍ਹਦੇ ਸੀ ਉਹਨਾਂ ਨਾਲ, ਉਹ ਤਾਂ ਵਿਚਾਰੇ ਹਜੇ ਵੀ ਲੇਬਰ ਕੋਈ ਕਰਦੇ ਆ, ਆਪਣਾ ਮਜ਼ਦੂਰੀ ਕਰਦੇ ਆ, ਬਹੁਤਾ ਪੜ੍ਹੇ ਲਿਖੇ ਨਹੀਂ। ਗੁਰੂ ਜੀ ਦੋਸਤਾਂ ਦੇ ਕੋਲ ਵੀ ਜਾ ਕੇ ਰਹਿੰਦੇ ਹੁੰਦੇ ਸੀ? ਦੋਸਤਾਂ ਦੇ ਕੋਲ ਕਿਸੇ ਦੇ ਘਰ ਨਹੀਂ ਰਹੇ ਜੀ। ਸਾਡੇ ਘਰ 'ਚ ਇੱਕ ਕਮਰਾ ਸੀ, ਉੱਪਰ ਛੋਟਾ ਜਿਹਾ ਚਵਾਰਾ ਸੀ, ਥੱਲੇ ਕੱਚਾ ਸੀ ਘਰ, ਅਤੇ ਗੁਰੂ ਜੀ ਉਹ ਚਵਾਰੇ 'ਚ ਹੀ ਜ਼ਿਆਦਾ ਆਪਣਾ ਪਾਠ ਕਰਦੇ ਸੀ। ਉੱਥੇ ਹੀ ਉਹਨਾਂ ਦੀਆਂ ਕਿਤਾਬਾਂ ਪਈਆਂ ਹੁੰਦੀਆਂ ਸੀ, ਦੋ ਮੰਜੇ ਲੱਗੇ ਹੁੰਦੇ ਸੀ। ਮੇਰੇ ਫਾਦਰ ਨੇ ਉੱਥੇ ਗੁਰੂ ਜੀ ਨੂੰ ਦੁੱਧ ਦੇ ਕੇ ਆਉਣਾ, ਮਤਲਬ ਖਾਣਾ ਦੇਣਾ। ਕਈ ਵਾਰੀ ਅਸੀਂ ਇਕੱਠੇ ਵੀ ਚੁੱਲ੍ਹੇ ਦੇ ਸਾਹਮਣੇ ਬੈਠ ਕੇ ਮਾਤਾ ਜੀ ਦੇ ਕੋਲ ਖਾਂਦੇ ਰਹੇ ਹਾਂ, ਕਈ ਵਾਰੀ ਗੁਰੂ ਜੀ ਆਪਣੇ ਕਮਰੇ 'ਚ ਵੀ ਖਾਂਦੇ ਸੀ। ਇੰਨੀ ਖੁਸ਼ਬੂ ਆਉਂਦੀ ਸੀ, ਇੱਦਾਂ ਲੱਗਦਾ ਸੀ ਕਿ ਲਾਈਟ ਸਾਡੇ ਘਰ ਸੂਰਜ ਚੜ੍ਹ ਗਿਆ। ਇੰਨੀ ਖੁਸ਼ਬੂ ਆਉਂਦੀ ਸੀ ਨਾ, ਹਰ ਵੇਲੇ ਲੱਗਦਾ ਨਹੀਂ ਸੀ, ਇੱਦਾਂ ਤੁਰੇ ਆਉਣਾ ਨਾ, ਇੱਦਾਂ ਲੱਗਣਾ ਕਿ ਜਿੱਦਾਂ ਗਲੀ ਭਰੀ ਆਉਂਦੀ, ਛੋਟੀ ਜਿਹੀ ਗਲੀ ਹੁੰਦੀ ਸੀ ਅਤੇ ਉਹਦੇ 'ਚ ਇਕੱਲੇ ਤੁਰੇ ਆਉਣਾ ਅਤੇ ਗਲੀ ਭਰੀ ਲੱਗ। ਇੰਨੇ ਕੌਤਕ ਦੇਖ ਕੇ ਭੈਣ ਜੀ ਤੁਹਾਡੇ ਦਿਲ 'ਚ ਕਦੀ ਕੋਈ ਫੀਅਰ ਨਹੀਂ ਆਉਂਦਾ ਸੀ, ਡਰ ਨਹੀਂ ਆਉਂਦਾ ਸੀ? ਤੁਸੀਂ ਛੋਟੇ ਸੀਗੇ। ਉਹ ਬਹੁਤ ਪਿਆਰ ਕਰਦੇ ਸੀ, ਉਹ ਕਦੀ ਉਹਨਾਂ ਨੇ ਕਦੀ ਕਿਸੇ ਨੂੰ ਇੱਕ ਉੱਚੀ ਲਫ਼ਜ਼ ਨਹੀਂ ਬੋਲਿਆ, ਉਹਨਾਂ ਨੇ ਇੰਨਾ ਪਿਆਰ ਕੀਤਾ ਮੇਰੇ ਭਰਾਵਾਂ ਨੂੰ, ਇੰਨਾ ਪਿਆਰ ਕੀਤਾ ਦੋਨਾਂ ਨੂੰ, ਮੈਨੂੰ ਇੰਨਾ ਪਿਆਰ ਕੀਤਾ, ਮਤਲਬ ਸਾਨੂੰ ਲੱਗਦਾ ਹੀ ਨਹੀਂ ਸੀ ਕਿ ਰੱਬ ਨਾਲ ਅਸੀਂ ਖੇਡਦੇ ਹਾਂ, ਸਾਡੇ ਘਰ ਰੱਬ ਆਇਆ, ਅਸੀਂ ਕੌਣ ਕਰਮ ਕੀਤਾ ਜਿਹੜਾ ਪਰਮਾਤਮਾ ਸਾਡੇ ਘਰ ਆਏ। ਉਹਨਾਂ ਨੇ ਦਰਸ਼ਨ ਦਿੱਤੇ, ਹੁਣ ਵੀ ਉਹ ਨੇ। ਇੱਕ ਮੈਂ ਗੁਰਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਗੁਰੂ ਜੀ ਤੁਸੀਂ ਆਪਣੀ ਬਸ ਕਿਰਪਾ ਬਣਾਈ ਰੱਖੀ ਹੋ ਸਾਰੀ ਸੰਗਤ 'ਤੇ, ਉਹਨਾਂ ਦੀ ਜਗ੍ਹਾ ਨਾ ਕੋਈ ਲੈ ਸਕਦਾ ਜੀ, ਨਾ ਕਿਸੇ ਨੇ ਲਈ ਹੈ। ਉਹ ਹੁਣ ਵੀ ਇੱਕ ਇੱਦਾਂ ਦੀ ਲਾਈਟ ਹੈ ਜਿਹੜੀ ਤੁਹਾਨੂੰ ਆਪਣੇ ਆਪ ਤੁਹਾਡੇ 'ਤੇ ਕਿਰਪਾ ਬਣਾਊਗੀ, ਤੁਹਾਨੂੰ ਕਿਸੇ ਦੇ ਕੋਲ ਵਾਇਆ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਉਹ ਤੁਹਾਡੇ ਹਰ ਵੇਲੇ ਅੰਗ ਸੰਗ ਨੇ, ਇਹ ਰੂਹਾਂ ਗੁਰੂ ਜੀ ਨੇ ਪਹਿਲਾਂ ਹੀ ਬਲੈਸ ਕੀਤੀਆਂ ਹੋਈਆਂ, ਜਿਹੜੇ ਗੁਰੂ ਜੀ ਦੇ ਕੋਲ ਆ ਰਹੇ ਆ, ਜਿਨ੍ਹਾਂ ਦਾ ਕਲਿਆਣ ਹੋ ਰਿਹਾ। ਹੁਣ ਬਹੁਤ ਭਗਤ ਨੇ ਜਿਹੜੇ ਗੁਰੂ ਜੀ ਦੇ ਚਰਨਾਂ 'ਚੋਂ ਆਪਣੀ ਬਲੈਸਿੰਗ ਲੈ ਕੇ ਜਾਂਦੇ ਆ, ਪ੍ਰਸ਼ਾਦ ਖਾ ਕੇ ਗੁਰੂ ਜੀ ਸਾਰਾ ਕਲਿਆਣ ਕਰ ਦਿੰਦੇ ਆ, ਉਹ ਕੁਛ ਨਹੀਂ ਕਿਸੇ ਨੂੰ ਪੁੱਠੇ ਚੱਕਰਾਂ 'ਚ ਪਾਉਂਦੇ ਸੀ। ਸਭ ਇਹ ਕਹਤੇ ਹੈ ਕਿ ਆਪ ਕਹੀਂ ਪਰ ਵੀ ਹੋ ਗੁਰੂ ਜੀ ਕੋ, ਆਪ ਗੁਰੂ ਜੀ ਕੇ ਸਰੂਪ ਕੇ ਆਗੇ ਆਪ ਧਿਆਓ ਗੁਰੂ ਜੀ ਕੋ, ਤੋ ਗੁਰੂ ਜੀ ਸਾਕਸ਼ਾਤ ਆਪਕੇ ਸਾਥ ਹੋਤੇ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਆਪਣੇ ਅਗਰ ਮੰਦਿਰ ਮੈਂ ਆ ਕੇ ਆਪ ਦਰਸ਼ਨ ਨਹੀਂ ਕਰ ਪਾਏ, ਨਹੀਂ ਤੁਸੀਂ ਬਾਹਰੋਂ ਮੱਥਾ ਟੇਕੋ, ਆਪ ਉਦਾਸ ਹੋ ਜਾਤੇ ਹੈ ਕਿ ਮੰਦਿਰ ਕੇ ਅਭੀ ਦੁਆਰ ਬੰਦ ਥੇ ਤੋ ਦਰਸ਼ਨ ਨਹੀਂ ਕਰ ਪਾਏ, ਉਸ ਮੇਂ ਬੇਚੈਨੀ ਹੋ ਜਾਤੀ ਹੈ, ਐਸਾ ਬੇਚੈਨ ਹੋਣਾ। ਗੁਰੂ ਜੀ ਤਾਂ ਸੰਗਤ 'ਚ ਜਿੱਦਾਂ ਕਿਸੇ ਨੇ ਆ ਕੇ ਮੱਥਾ ਟੇਕਣਾ, ਕੋਈ ਗੁਰੂ ਚਰਨਾਂ ਦੇ ਅੱਗੇ ਬੈਠੇ ਹੁੰਦੇ ਸੀ, ਕੋਈ ਭਗਤ ਪਿੱਛੇ ਬੈਠੇ ਹੁੰਦੇ ਸੀ। ਗੁਰੂ ਜੀ ਕਹਿੰਦੇ ਸੀ ਮੇਰੀ ਨਜ਼ਰ ਮੇਰੇ ਭਗਤ ਦੇ ਪਿੱਛੇ ਬੈਠੇ ਵੀ ਆ, ਅੱਗੇ ਜੋ ਮੇਰੇ ਚਰਨਾਂ 'ਚ ਬੈਠਾ ਮੈਂ ਉਹਦਾ ਵੀ ਖਿਆਲ ਆ, ਮੇਰਾ ਜਿਹੜਾ ਪਿੱਛੇ ਭਗਤ ਬੈਠਾ ਮੇਰਾ ਉਹਦਾ ਸਭ ਤੋਂ ਜ਼ਿਆਦਾ ਕਲਿਆਣ ਹੈ।